पंप दो हो जाते हैं लोगों के। अच्छा यार ਇਹ ਕਗਿਆਲਿਆਂ ਦਾ ਨਹੀਂ ਵੇਖਿਆ या पंप की बड़ी बचत है। ਰੁਪਈਏ ਵੀ ਬੜੇ ਨੇ कुंडी है ही करे नहीं। एक मिनट खो तो मुड़ा नमाज पढ़ के आवा लिया। ਕਿਉਂ ਨਹੀਂ ਨਾ ਚੱਲਣ ਵਾਲਾ ਟਾਇਰ ਹੈ ਇਹ ਤੇ ਸ਼ੁਕਰ ਕੀਤਾ ਜਿਹੜਾ ਭੈਣ ਜਦੋਂ ਇੱਥੇ ਪਹੁੰਚਾਇਆ ਇਹ ਖਾਰੀਆਂ ਦਾ ਬੰਦਾ ਜਿਹਦਾ ਮੋਟਰਸਾਈਕਲ ਹੈ ਤੇ ਇਹ ਮੰਗਦਾ ਇਹ ਰੋਡਾਂ ਤੇ ਮੰਗ ਮੰਗ ਕੇ ਮੋਟਰਸਾਈਕਲ ਲੈ ਆਈ ਪੰਪ ਵਾਲੇ ਦੇ ਪੈਸੇ ਦੇਣੇ ਮੈਂ ਗਿਆ ਨਾ ਉੱਥੇ ਮੈਂ ਕਿਹਾ ਮੋਟਰਸਾਈਕਲ ਚਾਹੀਦਾ ਕੋਈ ਆਂਦਾ ਹੈ ਮੋਟਰਸਾਈਕਲ ਹੈ ਇਹਦਾ ਟਾਇਰ ਮਾੜਾ ਹੈ ਯਾਰਾ ਮੇਰੇ ਕੋਲ ਇਹ ਪੇ ਆ ਨਾ ਫ੍ਰੀ ਪੇ ਆ ਮੈਂ ਕਿਹੜਾ ਉਹਨੂੰ 0 ਮੀਟਰ ਪਵਾ ਦੇਣ ਲੱਗਾ हाँ नहीं है सस्ते लै बैठो गंढे निके निके उन्होंने ना एक उतरन का रफड़ पै रहा है भाई जी ने भाव बना के 10 मिनटा ने कुतरी देने हाँ मेरा घंटा फेरे लग जाता तो हूँ मैं अगर 700 की लभदियां ने 3 धड़ियां अच्छा ਉਹਦੀ बचत होई है लेकिन कोई टाइम बड़ा लै जाता ਇਹਦਾ ਕੋਈ ਹਾਲ ਹੀ ਕੋਈ बचत ਕੀ ਕਰ ਰਿਹਾ ਭਾਜੀ ਭੈਣ ਜੀ ਨੇ ਬੜਾ ਖੱਟ ਕੰਮ ਖਰਾਬ ਉਹ ਡਿੰਗੇ ਦਾ ਕੋਈ ਰੋਲਾ ਪਿੱਛੋਂ ਬੰਦ ਜੇ ਆਵਾਜ਼ ਰੁਕੋ ਲਿਓ ਚੱਲ ਦਵਾਵਾਂ ਤੇ ਦੇ ਦੇਣਾ ਵਾ ਮੋਟਰਸਾਈਕਲ ਮੇਰੇ ਨੂੰ ਟਾਇਰ ਬਦਲੀ ਕਰਾ ਦਿੱਤਾ ਨੇ क्या करना है
ਇਹਦਾ ਖੈਰ ਪਾਓ ਯਾਰ। ਇਹ ਕਿੱਥੇ ਭਾਂਜਾ ਵਿਆਹਿਆ ਜੀ? ਇਹ ਤਾਂ ਨਹੀਂ ਤੂੰ ਮੋਟੀ ਕਿਹੜੀ? ਕਿੱਥੇ ਹੋ ਗਿਆ ਆ? ਕਿਹੜੀ? ਇਹ ਵਿਆਹਿਆ ਮੁੰਡਾ। ਨਹੀਂ ਫੇਰ ਤੇ ਚੰਗਾ ਕੰਮ ਕਰ ਆਏ ਆ। ਉਹ ਯਾਰ ਸਵੇਰੇ ਤੇ ਡੰਡੇ ਨੇ ਮਾੜੇ। ਆ ਤਾਂ ਵੱਡਾ ਸਹੀ ਹੈ। ਖਾ ਚੁੱਕੇ ਦਾ ਕੱਲੇ ਕੱਲੇ ਕਿਲੋ ਚੁੱਕੇ ਦਾ ਉਹ ਰੁਪਈਆ ਸਭ ਘਰੇ ਚ ਮਹਿੰਗਾ ਦਿੰਦੇ ਨੇ ਇਹਨੂੰ। ਮੈਂ ਜਾ ਕੇ ਵੇਖਿਆ ਇਹਨੂੰ ਅਗੂ 100 ਮਹਿੰਗਾ ਦਿੰਦੇ ਨੇ। 100 ਰੁਪਏ ਮਹਿੰਗਾ ਰੱਖਦਾ ਹੈ। ਹੈ ਇਹ ਚੋਖਾ ਰੱਖਣਾ। ਫਿਰ ਡਬਲ ਹੋ ਗਿਆ ਨਾ। ਕਿਤਨਾ? ਕਿਉਂ ਜੀ ਭਾਈ 300 ਦੀ ਤੁਹਾਡੀ ਸ਼ਾਇ ਇਹਨੂੰ 400 ਦਿੰਦੇ ਨੇ 600 ਦੀ ਕੋਈ ਦੇਣੀ ਹੈ। ਉਹ ਡਬਲ ਰੇਟ ਹੋ ਗਿਆ ਆਟੋਮੈਟਿਕ। ਸੁਣਲੀ ਜਿਹੜੀ ਚੀਰਾਂ ਤੇ ਬਾਬਾ ਲਿਆਉਂਦਾ ਨਾ ਜੱਜਵਾਈਆ ਬੱਕਾ, ਹਾਂ ਉਹ ਚੀਰਾਂ ਚੰਗੀਆਂ ਕਿਉਂਕਿ ਬੱਕੇ ਨੇ ਜਿਤਨਾ ਮਾਲਟਾ ਗੰਦਾ ਹੋਣਾ ਤੇ ਲੈਣਾ ਤਾਂ ਆਉਣਾ ਘੜੇ ਘੜੇ ਜਿੱਡੇ। ਤੇ ਉਧਰ ਬੋਲੇ ਕਹੇਗਾ ਹਾਂ ਨਾ ਅਈਆ ਆਓ ਵੀ ਭੈਣ ਜਿਹੜਾ ਇਹਦੀ ਬਾਦਸ਼ਾਹ ਦੇ ਗਾਣੇ ਗਾਉਂਦਾ ਹੈ। ਉਦੋਂ ਜਿਹੜਾ ਫਰੂਟ ਬਚਣਾ ਬਾਦਸ਼ਾਹ ਨੂੰ ਉਹਨੇ ਖਵਾਲ ਜਾਣਾ। ਅਈਆ ਇੱਥੇ ਆਇਆ ਨਹੀਂ ਹੁਣ ਹਿੱਟ ਗਿਆ। ਓਏ ਉਹਨਾਂ ਦੇ ਤੇ ਜੰਗ ਲੱਗੀ, ਉਹਨਾਂ ਦੇ ਬੰਦ ਹੋ ਗਿਆ ਨਾ, ਸੀਲ ਬੰਦ ਹੋ ਗਏ ਨੇ ਪਿਛਾਂ ਕੇ। ਉਹ ਖਵਾਨੀ ਆਏ ਉਹਦੇ ਤੁਹਾਨੂੰ ਬੰਦ। ਪਤਾ ਹੈ ਬਸ ਬਾਲ ਲਾ ਲੈ ਬਾਲ ਬਚਾ ਲੈਂਦੇ ਆ ਪਿਛਲੇ ਮਨ ਮਿਲਿਆ ਕਿ ਯਾਰ ਬਾਲ ਬੱਚੇ ਦੀ ਭੈਣ ਨੂੰ ਹੀ ਕਹਿੰਦਾ ਹੈ, ਸਭ ਟੁੱਟਰ ਗਏ ਨੇ। ਤੇ ਮੂਸੇ ਨੂੰ ਕਿਉਂ ਨਹੀਂ ਗਏ? ਦੂਸਰੇ ਨੇ ਸਾਰਾ ਕੁਝ ਲਿਖਾ ਪ੍ਰਿੰਟ ਕਰਾ ਲਏ ਹੈ ਪੇਵਰ ਹੈ ਵੀ ਖਵਾਨੀ ਨੇ। ਹਾਂ ਨਹੀਂ ਨਹੀਂ ਇਹ ਨਹੀਂ ਬਗਾਨੀ ਹੈ। ਉਹ ਯਾਰਾ ਬਗਾਨੀ ਨੇ ਮੈਨੂੰ ਗਰੰਟੀ ਵਾਲੀ ਗੱਲ ਹੈ। ਖਵਾਨੀ ਨੇ ਮੂਸੇ ਦੀ ਬਗਾਨੀ ਨੇ ਉਹ ਗੁਲਾਬੂ ਬਗਾਨੀ ਹੈ। ਇਹ ਜਿਹੜਾ ਰਮਜ਼ਾਨੇ ਦੀ ਬਗਾਨੀ ਨੇ। ਤੁਹਾਨੂੰ ਮੈਂ ਅਫਗਾਨੀ ਨਿਸ਼ਾਨੀ ਕੀ ਆ? ਫਿਰ ਇਹਨਾਂ ਨੂੰ ਕਿਉਂ ਨਹੀਂ ਕੱਢਿਆ? ਤੁਹਾਨੂੰ ਮੈਂ ਅਫਗਾਨੀ ਜਿਹੜੇ ਨਾ ਜਿਹੜੇ ਪੈਸੇ ਬੋਲ ਜਿਹੜੇ ਦਬਾ ਕੇ ਜਿਕਣ ਸਰਾਕੀ ਜੇ ਬੋਲੇ ਨਾ ਲੰਮੀ ਕਾ ਗੱਲ ਬੋਲਦੇ ਨੇ। ਜਿਹੜੇ ਅਫਗਾਨੀ ਨਾ ਵਾਹ ਕਰਦੇ ਜਿਹੜੇ ਨਾ ਸਵੇਰੇ ਫਟਾਫਟ ਪਛਤੋ ਬੋਲਦੇ ਛੋੜੀ ਛੋੜੀ। ਜੇਕਰ ਸਰਾਕੀ ਸਾਡੇ ਆਦੇ ਨੇ ਇੱਦੇ ਉਦੇ ਉਹ ਅਫਗਾਨੀ